तो वह जी पंजाब का जोड़ा है एरिया वा उस जी बी एस एफ की जी कहते भी निगरानी के थले आजगा जी हॉबनॉबिंग चल रही है या जिस किस्म का वर्तारा पिछले समय के अमरिंदर सिंह का रहा है ये ही रिजल्ट हो सकता चाहे वह पुलिस है चाहे वह पोलीटल सिस्टम है चाहे पोलीटल पार्टीज़ है ये अपने फर्ज निभाने तो बुरी बहुत बुरी तरह जी चुक गई तो सानू यही लगता है कि यह कोई होर मनसा हैगा वा होर कोई साजिश हैगी आ इनू असी राजस्थान दे नाल ते गुजरात नाल कंपेयर नहीं कर सकते क्योंकि डेजर्ट एरिया है जी। मेरा कहने तो भाव है कि जे बी एस एफ बॉर्डर ते समगलिंग नहीं रोक सकी 9 किलोमीटर तक नहीं रोक सकी 16 किलोमीटर तक नहीं रोक सकी तो 50 किलोमीटर के उन्होंने रोकने की जो कोई की कारण हो सकता कि वह 50 किलोमीटर से जाके जो रोकन गए कितने ना कि सरकार की कुछ होर ही मंशा लग रही है क्योंकि लोगों के घबराहट रहा कि 50 किलोमीटर जो कह सकते तो ब्यास तक पैंता पे 50 किलोमीटर कि कितने भी एक किसान चुक सकते हैं बी एस एफ वाले कोई भी इन्हें उत्ते इल्जाम लगा के तुसी पिंड दे किसी पिंड जाके वेख लो बॉर्डर दे विच तुहानू दस देणगे आ बंदा समगलिंग करता वा इहनू आ पुलिस वाला दिंदा वा आ इहदा फलाना बंदा हैगा जिहड़ा इहनू पैट्रोनेज करदा साडियां संस्थावां दे उत्ते जां काम करन दीआं जिहड़ियां संस्थावां हैगियां उहनां ते बहुत वड्डा सवाल भी हैगा साडी क्रेडिबिलिटी दा सवाल हैगा उहदे उत्ते ते आउण वाले समें दे विच होर वड्डे मसले सवाल जिहड़े आ उह खड़े करन दी जिहड़ी हैगी आ इक नवीं क्वायर शुरू होई आ। केंद्र सरकार दे वल्लों एक फैसला लिता गया कि 50 किलोमीटर की दूरी के उत्ते हुण बी एस एफ वाले चैकिंग की जाएगी तो उहदे विच पंजाब पुलिस का कोई भी रोल नहीं होगा उहदे उत्ते असीं चर्चा करते हैं प्रोफेसर सर रमजू गलबात करते हैं। सर सब तो पहले अपना नाम दस दिओ। मैं ना जगरूप सिंह सिख हूँ जी। सर किदां वेख रहे हो केंद्र सरकार के फैसले नूं तुसीं? यह फैसला जिहड़ा हैगा कई पक्षों तों विचारन की लोड़ हैगी आ। एक तो यह हैगा कि ये जिहड़ा एकदम एडा वड्डा फैसला कर दिता कि उन्होंने 16 किलोमीटर के उत्तों जिहड़ा हैगा सी 50 किलोमीटर से लै गए आ ये हैरानी करने वाली गल है क्योंकि पंजाब की जिहड़ी पाकिस्तान के नाल जिहड़ी बाउंड्री लगती है वह 553 किलोमीटर हैगी आ तो 50 किलोमीटर के घेरे आउण दे नाल आउण करके ये जिहड़ा हैगा ये साडी अद्धी तो वध जिहड़ी पंजाब दा जिहड़ा हैगा एरिया वा उस दा जिहड़ी बी एस एफ की जिहड़ी कहिंदे वी निगरानी दे थले आजूगा। तो मेरा कहने तो भाव यह हैगा कि ये पिछे की मनसा हो सकती क्योंकि ये उत्ते राजनीतिक पार्टियां दे वक्रे वक्रे जिहड़े विचार आ सिर्फ अमरिंदर सिंह ही लगा वा कि जिहड़ा इस जिहड़ा हैगा फैसले नूं जिहड़ा ओह सपोर्ट कर रहा है तो सानूं तो यह लगता कि जिहड़ी पिछले दिनों दे विच अमरिंदर सिंह दी बीजेपी दे नाल जिहड़ी हॉबनॉबिंग चल रही आ जां जिस किस्म दा वर्तारा पिछले समय दे विच अमरिंदर सिंह दा रहा है ये उहदा ही रिजल्ट हो सकदा क्योंकि इहदा इक कारण इह भी हो सकदा कि जिहड़ी किसानी संघर्ष हैगा क्योंकि पिछले समय च तौखले प्रगटाए गए सीगे भी इत्थे गवर्नर ही रूल आया जाऊगा कांग्रेस जिहड़ी आपसी फोटो दा फायदा लैके इत्थे सीधे तौर पर सेंटर दखल करूगा वह तो पॉसीबल होया नहीं गा ना वो हैगा ही आ क्योंकि बंबई के केस तो बाद एस आर बंबई के केस तो बाद 1985 की जिहड़ी इन्हें डिसमिस की सरकार उस तो बाद सुप्रीम कोर्ट ने बहुत क्लीयर कहता सीगा कि जे विधानसभा दे विच जिस पार्टी नूं बहुमत हैगी आ तुसीं उहनूं लांबे नहीं कर सकते तो इस करके एक तो एक सीधे तौर दे उत्ते जिहड़ा खास करके ये बड़ा शक पैदा करता है कि जिहड़ा अमरिंदर सिंह बार बार दिल्ली जाके होम मिनिस्टर नूं मिल के क्योंकि हुण अमरिंदर सिंह दा जिस तरीके दे नाल पंजाब दी राजनीति तों उहनूं लांबे कीता है जां जिस तरीके नाल उहनूं लांबे कीता मैनूं लगदा कि वह ये चीज़ नूं ना उहनें सुपने दे विच भी नहीं सोचिया होगा कि मेरे नाल इदां वापरूगी पर जो भाणा उहदे नाल वापर गया शायद ये भी एक कारण हैगा कि पहलों बीजेपी ने हॉबनॉबिंग करता सी हुण वह खुल के उहदी सपोर्ट कर रहा है। ये एक गल तो बहुत जरूरी है कि सानू ये लग गया कि साडी जिहड़ी संस्थावां हैगियां इंस्टीट्यूशनस हैगियां चाहे वह पुलिस है चाहे वह पोलीटिकल सिस्टम है चाहे पोलीटिकल पार्टीज़ है ये अपने फर्ज निभाउण तो बुरी बहुत बुरी तरह जिहड़ियां चुक गईआं क्योंकि जे असीं देखिया जाए कि जिहड़ी इंडिया पाकिस्तान की जी बॉर्डर लाइन हैगी है यदा जी जिन्होंने कहते जीरो लाइन कहें 22 फुट का एरिया वा वो जो 11 फुट पाकिस्तान वाले पासे तो आते 11 फुट जोड़ा है वो इंडिया वाले पासे तो जो ये 1947 के हद बनी सी ये उदों 3 जिले से गुरदासपुर अमृतसर सगा तो फिरोजपुर तो उस समय के जी वंड हुई सी उस वंड दे विच जदों हद दे उत्ते जिहड़े बैठे बंदे जिहड़े लोग सी क्योंकि मैं इहदे उत्ते 2 मेजर प्रोजैक्ट बॉर्डर एरिया दे उत्ते कीते आ तो उहदे विच असीं देखिया कि जदों 1947 दे विच जिहड़ा रेवेन्यू रिकॉर्ड सीगा उहदे विच सरहद दे उत्ते 279 पिंड सी 279 जिहड़े जीरो लाइन ते आउंदे सीगे इस वेले उहनां दी गिनती जिहड़ी हैगी आ 221 पिंड हैगी आ बाकी 58 पिंड उत्थों जिहड़े आ बेचराग हो गए उत्थों बाहर चले गए। इह आपां सभ नूं पता है कि
ਇਹ ਸਰਹੱਦ ਜਿਹੜੀ ਹੈਗੀ ਪਾਕਿਸਤਾਨ ਨਾਲ ਸਾਡੇ ਸੰਬੰਧ ਜਦੋਂ ਦਾ ਪਾਕਿਸਤਾਨ ਬਣਿਆ ਇੰਡੀਆ ਬਣਿਆ ਉਹ ਬਹੁਤ ਸਖਾਵੇਂ ਨਹੀਂ ਰਹੇ, ਉਹਦੇ ਕਈ ਕਾਰਨ ਸੀਗੇ। ਕਸ਼ਮੀਰ ਵੱਡਾ ਮੁੱਦਾ ਸੀਗਾ, ਅਸੀਂ ਪਾਕਿਸਤਾਨ ਦੇ ਨਾਲ ਬਹੁਤ ਵੱਡੀਆਂ ਲੜਾਈਆਂ ਵੀ ਲੜੀਆਂ। ਪਹਿਲੀ ਕਸ਼ਮੀਰ 'ਚ 48 ਦੀ ਲੜਾਈ ਹੋਈ ਸੀ, ਫਿਰ ਚਾਈਨਾ ਦੇ ਨਾਲ 62 ਦੀ ਲੜਾਈ ਹੋਈ ਸੀਗੀ, 65 ਦੀ ਸੀਗੀ, 71 ਦੀ ਸੀਗੀ, ਕਾਰਗਿਲ ਸੀਗੇ ਜਾਂ ਪਾਰਲੀਮੈਂਟ ਦੇ ਅਟੈਕ ਸੀਗੇ ਜਾਂ ਇਸ ਕਿਸਮ ਦੇ ਬਹੁਤ ਸਾਰੇ ਜਿਹੜੇ ਵਾਕਿਆ ਹੋਏ ਆ ਕਿ ਜਿਹਦੇ ਵਿੱਚ ਖਾਸ ਕਰਕੇ ਜਿਹੜੇ ਪੰਜਾਬ ਦਾ ਇਹ ਲੋਕ ਸਰਹੱਦੀ ਪੱਟੀ ਜਿਹੜੀ ਸੀਗੀ, ਕਿਉਂਕਿ ਮੈਂ ਦੱਸਣਾ ਚਾਹੁੰਦਾ ਕਿ ਅਸਲ ਦੇ ਵਿੱਚ ਸ਼ੁਰੂ ਦੇ ਵਿੱਚ ਸਰਹੱਦੀ ਪੱਟੀ ਜਿਹੜੀ ਸੀ ਉਹ 0 ਲਾਈਨ ਤੋਂ 9 ਕਿਲੋਮੀਟਰ ਸੀਗੀ। ਇਹ 1998 ਦੇ ਵਿੱਚ ਜਦੋਂ ਅਟਲ ਬਿਹਾਰੀ ਵਾਜਪੇਈ ਦੀ ਗੌਰਮੈਂਟ ਸੀਗੀ, ਇਹਨਾਂ ਨੇ 9 ਕਿਲੋਮੀਟਰ ਤੋਂ ਵਧਾ ਕੇ 16 ਕਿਲੋਮੀਟਰ ਬਣਾ ਦਿੱਤੀ। ਉਸੇ ਸਮੇਂ ਜੀ ਬਾਰਡਰ ਏਰੀਆ ਡਿਵੈਲਪਮੈਂਟ ਬੋਰਡ ਬਣਦਾ ਹੈ, ਉਹਦਾ ਕਾਰਨ ਇਹ ਦਿੱਤਾ ਗਿਆ ਸੀ ਕਿ ਸਰਹੱਦੀ ਇਲਾਕੇ ਜਿਹੜੇ ਸੀ ਜਿਹੜੇ ਕਿਸੇ ਸਮੇਂ ਦੇ ਵਿੱਚ ਆਜ਼ਾਦੀ ਤੋਂ ਪਹਿਲਾਂ ਬਹੁਤ ਜ਼ਿਆਦਾ ਡਿਵੈਲਪ ਹੁੰਦੇ ਸੀਗੇ, ਕਿਉਂਕਿ ਖਾਸ ਕਰਕੇ ਜਿਹੜਾ ਅੰਮ੍ਰਿਤਸਰ ਦਾ ਫਿਰੋਜ਼ਪੁਰ ਦਾ ਏਰੀਆ ਸੀਗਾ ਇਹ ਲਾਹੌਰ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਫਿਰੋਜ਼ਪੁਰ ਅਤੇ ਲਾਹੌਰ ਦੇ ਵਿੱਚ ਪੈਂਦੇ ਸੀਗੇ, ਤੋ ਇਹ ਏਰੀਆ ਹਰ ਪਾਸਿਓਂ ਜੁੜਿਆ ਸੀ, ਟ੍ਰੇਡ ਦਾ ਸੈਂਟਰ ਸੀਗਾ, ਐਜੂਕੇਸ਼ਨ ਜਿਹੜੀਆਂ ਸੰਸਥਾਵਾਂ ਉਹਨਾਂ ਦਾ ਸੈਂਟਰ ਸੀਗਾ, ਤੋ ਇਸ ਕਰਕੇ ਬਹੁਤ ਡਿਵੈਲਪ ਸੀ। ਪਰ ਜਦੋਂ ਪਾਰਟੀਸ਼ਨ ਹੋ ਗਈ ਆ, ਜਦੋਂ ਇਹ ਸਰਹੱਦਾਂ ਬਣ ਗਈਆਂ ਵਾਂ, ਅਤੇ ਇਹ ਏਰੀਆ ਜਿਹੜਾ ਬਹੁਤ ਅਣਗੋਲਿਆ ਰਹਿ ਗਿਆ। ਬਦਮਿਸ ਕਿਸਮ ਦੀ ਗੱਲ ਹੈਗੀ ਆ ਕਿ ਜਿੰਨੀਆਂ 47 ਤੋਂ ਲੈ ਕੇ ਹੁਣ ਤੱਕ ਸਰਕਾਰਾਂ ਬਣੀਆਂ ਵਾਂ, ਉਹਨਾਂ ਨੇ ਉੱਥੇ ਦੇ ਰਹਿਣ ਵਾਲੇ ਲੋਕਾਂ ਬਾਰੇ ਕੁਛ ਨਹੀਂ ਸੋਚਿਆ, ਉਹ ਸਿਰਫ ਸਰਹੱਦ ਨੂੰ ਪੱਕੀ ਕਰਨ ਦੇ ਹੱਕ 'ਚ ਰਿਹਾ। ਫਿਰ ਆਪਾਂ ਸਾਰਿਆਂ ਨੂੰ ਪਤਾ ਕਿ 1980-89 ਦੇ ਵਿੱਚ ਪੰਜਾਬ ਦੇ ਵਿੱਚ ਅੱਤਵਾਦ ਦਾ ਦੌਰ ਸ਼ੁਰੂ ਹੋ ਗਿਆ ਸੀਗਾ, ਔਰ ਅੱਤਵਾਦ ਦੇ ਦੌਰ ਦੇ ਵਿੱਚ ਜਿਹੜੀਆਂ ਖਾਸ ਕਰਕੇ ਜਦੋਂ ਪਾਕਿਸਤਾਨ ਨੇ ਇੰਟਰਫੀਅਰ ਕਰਨਾ ਸ਼ੁਰੂ ਕਰ ਦਿੱਤਾ, ਅਤੇ ਫਿਰ ਇਹ ਸੋਚਿਆ ਗਿਆ ਕਿ ਇਹਨੂੰ ਜਿਹੜੀ ਇੱਥੇ ਆਪਾਂ ਤਾਰ ਲਾ ਦਿੱਤੀ ਜਾਵੇ। ਉਹ ਤੌਰ ਲਾਉਣ ਦੇ ਲਈ ਇੱਕ ਕਮੇਟੀ ਬਣੀ ਸੀਗੀ, ਖਾਸ ਕਰਕੇ ਜਦੋਂ ਸੁਰਜੀਤ ਸਿੰਘ ਬਰਨਾਲਾ ਜਿਹੜੇ ਸੀ ਚੀਫ ਮਿਨਿਸਟਰ ਪੰਜਾਬ ਸੀਗੇ 1985 ਦੇ ਵਿੱਚ, 86 ਦੇ ਵਿੱਚ ਇੱਕ SL ਕਪੂਰ ਸੀਗੇ ਉਹਨਾਂ ਦੀ ਕਮੇਟੀ ਬਣੀ ਸੀ, ਚੀਫ ਸੈਕਟਰੀ ਸੀਗੇ, ਤਿੰਨਾਂ ਜ਼ਿਲ੍ਹਿਆਂ ਦੇ DC ਸੀ, ਹੋਰ ਆਫਿਸਰ ਸੀਗੇ। ਉਹਨਾਂ ਨੇ ਕਿਹਾ ਵੀ ਜਿਹੜੀ ਤਾਰ ਲਾਉਣੀ ਆ ਇਹ ਬਾਰਡਰ ਤੋਂ 50 ਮੀਟਰ ਦੇ ਦਾਇਰੇ ਦੇ ਉੱਤੇ ਲਾਈ ਜਾਵੇ ਤਾਂ ਕਿ ਸਾਰੀ ਜ਼ਮੀਨ ਉਰਲੇ ਪਾਸੇ ਆ ਜਾਵੇ, ਉਹ ਪਰਲੀ ਜ਼ਮੀਨ ਜਿਹੜੀ ਉਹ ਸੈਂਟਰ ਗੌਰਮੈਂਟ ਜਿਹੜੀ ਅਕੁਆਇਰ ਕਰ ਲਵੇ। ਪਰ ਹੋਇਆ ਇਹ ਕਿ ਕਿਉਂਕਿ ਸੁਰਜੀਤ ਸਿੰਘ ਬਰਨਾਲਾ ਨੇ ਇਹਨੂੰ ਅਪੋਜ਼ ਕੀਤਾ ਸੀਗਾ, ਉਹ ਤੋਂ ਬਾਅਦ ਸੁਰਜੀਤ ਸਿੰਘ ਬਰਨਾਲਾ ਦੀ ਜਿਹੜੀ ਮਿਨਿਸਟਰੀ ਨੂੰ ਡਿਸਮਿਸ ਕਰ ਦਿੱਤਾ ਗਿਆ, ਅਤੇ ਸਿੱਧਾ ਪੰਜਾਬ 87 ਤੋਂ ਲੈ ਕੇ 92 ਤੱਕ ਸੈਂਟਰ ਗੌਰਮੈਂਟ ਦੇ ਅਧੀਨ ਰਿਹਾ। ਪੰਜਾਬ ਦੇ ਵਿੱਚ ਜਿਹੜੇ ਹਾਲਾਤ ਸੀਗੇ ਉਹ 87-88 ਦੇ ਵਿੱਚ ਬਹੁਤ ਖਤਰਨਾਕ ਹੱਦ ਤੱਕ ਪਹੁੰਚ ਗਏ ਸੀਗੇ, ਤੋ ਇਸ ਲਈ ਫਿਰ ਸੈਂਟਰ ਗੌਰ, ਕਿਉਂਕਿ ਪੰਜਾਬ ਸੈਂਟਰ ਦੇ ਥੱਲੇ ਸੀਗਾ, ਇਹਨਾਂ ਸਿੱਧਾ ਆਰਡਰ ਕਰ ਦਿੱਤਾ ਵੀ ਜਿੱਥੇ ਤਾਰ ਲੱਗਦੀ ਆ ਉਹ ਲਾਈ ਜਾਵੇ। ਤੋ ਜਿਹੜੀ ਹੁਣ ਬਾਰਡਰ 'ਤੇ ਤਾਰ ਲੱਗੀ ਹੈਗੀ ਆ ਉਹ 500 ਮੀਟਰ ਤੋਂ ਲੈ ਕੇ 1.5 ਕਿਲੋਮੀਟਰ ਅੰਦਰਲੇ ਪਾਸੇ ਲੱਗੀ ਆ। ਉਹਦੇ ਨੂੰ ਹੋਇਆ ਇਹ ਕੀ ਕਿ ਇਹਦੇ ਵਿੱਚ ਕੋਈ ਘੱਟੋ ਘੱਟ 22,000 ਏਕੜ ਜ਼ਮੀਨ ਜਿਹੜੀ ਸੀਗੀ ਇਹਨਾਂ 279 ਪਿੰਡਾਂ ਦੀ, ਜਿਹੜੇ 13,000 ਕਿਸਾਨ ਸੀਗੇ ਉਹ ਤਾਰੋਂ ਪਰਲੇ ਪਾਸੇ ਚਲ ਗਈ, ਉਹਨਾਂ ਦੀ ਸਮੱਸਿਆ ਵੱਖਰੀਆਂ ਹੈ। ਇਹ ਤਾਰ ਜਿਹੜੀ ਹੈਗੀ ਆਪਾਂ ਸਾਰਿਆਂ ਨੂੰ ਪਤਾ ਕਿ ਇਹ BSF ਦੀ ਨਿਗਰਾਨੀ ਥੱਲੇ ਚੱਲਦੀ ਆ। ਜੇ ਹੁਣ ਮੇਰਾ ਸਵਾਲ ਵੱਡਾ ਇਹ ਹੁੰਦਾ ਵੀ 50 ਕਿਲੋਮੀਟਰ ਦੀ ਗੱਲ ਕਰਦੇ ਜੇ ਨਸ਼ਾ ਤਸਕਰੀ ਹੁੰਦੀ ਆ ਜਾਂ ਉੱਧਰੋਂ ਸਮਾਨ ਆਉਂਦਾ ਵਾ, ਜੇ ਸਾਡੀਆਂ ਸਰਕਾਰਾਂ ਉਹਨੂੰ ਉਸ ਜਿਹੜੀ ਜਿੱਥੋਂ ਤੱਕ ਵਾੜ ਲੱਗੀ ਉੱਥੋਂ ਤੱਕ ਨਹੀਂ ਬਚਾ ਸਕਦੇ, ਅਤੇ ਉਹ ਤੋਂ ਅੱਗੇ ਲੌਜਿਕ ਜਿਹੜਾ 50 ਕਿਲੋਮੀਟਰ ਤੱਕ BSF ਨੂੰ ਦੇਣ ਦਾ ਸਾਡੀ ਸਮਝ ਦੇ ਵਿੱਚ ਨਹੀਂ ਆਉਂਦਾ। ਤਾਂ ਸਾਨੂੰ ਇਹੀ ਲੱਗਦਾ ਹੈ ਕਿ ਇਹ ਕੋਈ ਹੋਰ ਮਨਸਾ ਹੈਗਾ ਵਾ, ਹੋਰ ਕੋਈ ਸਾਜਿਸ਼ ਹੈਗੀ ਆ। ਇਹਨੂੰ ਅਸੀਂ ਰਾਜਸਥਾਨ ਦੇ ਨਾਲ ਅਤੇ ਗੁਜਰਾਤ ਨਾਲ ਕੰਪੇਅਰ ਨਹੀਂ ਕਰ ਸਕਦੇ, ਕਿਉਂਕਿ ਉਹ ਡੈਜ਼ਰਟ ਏਰੀਆ ਹੈ, ਉੱਥੇ ਕੋਈ ਹੈਬੀਟੇਸ਼ਨ ਨਹੀਂ ਹੈ। ਸਾਡੇ ਬਹੁਤ ਸਾਰੇ ਪਿੰਡ ਜਿਹੜੇ ਹੈਗੇ, ਤੁਸੀਂ ਤਾਂ ਨਸ਼ਹਿਰਾ ਟਾਲਾ ਦੇਖ ਲਓ, ਓਡਰ ਦੇਖ ਲਓ, ਜਾਂ ਆਪਣਾ ਇੱਥੇ ਜਾ ਕੇ ਹੈਗਾ, ਬਹੁਤ ਸਾਰੇ ਪਿੰਡ ਖੇਮ ਕਰਨ ਹੈ, ਬਹੁਤ ਸਾਰੇ ਜਿਹੜੇ ਬਿਲਕੁਲ ਉੱਤੇ ਉਧਲੇ ਪਾਸੇ ਬੈਠੇ ਆ, ਬਮਿਆਲ ਪਿੰਡ ਆ ਬਿਲਕੁਲ ਉਸਲੇ ਪਾਸੇ ਬੈਠਾ ਹੈ। ਮਨਸ਼ਾ ਕੀ ਲੱਗ ਰਹੀ ਆ, ਕਿਉਂਕਿ ਚਰਨਜੀਤ ਚੰਨੀ ਜੋ CM ਨੇ ਉਹਨਾਂ ਦੀ ਪਹਿਲਾਂ ਥੋੜ੍ਹੇ ਦਿਨ ਜਿਹੜੀ ਮੀਟਿੰਗ ਹੋਈ ਆ ਕੇਂਦਰ ਦੇ ਨਾਲ, ਉਹ ਲੱਗ ਕੀ ਲੱਗ ਰਿਹਾ, ਕਿਤੇ ਕੀ ਨਸ਼ੇ ਦੇ ਉੱਤੇ ਸਿਕੰਜਾ ਕੱਸਿਆ ਜਾਊਗਾ, ਲੱਗਦਾ ਕਿ ਕਿਤੇ ਨਾ ਕਿਤੇ ਕਿਸਾਨੀ ਅੰਦੋਲਨ ਵੀ ਚੱਲ ਰਿਹਾ ਉਹਦੇ ਕਰਕੇ ਵੀ ਹੋ ਸਕਦਾ ਕੋਈ ਨਾ ਕੋਈ ਚੀਜ਼? ਮੈਨੂੰ ਲੱਗਦਾ ਹੈ ਕਿ ਨਸ਼ਾ ਪਿਛਲੇ ਸਮੇਂ ਤੋਂ ਬਹੁਤ ਜ਼ਿਆਦਾ ਵੱਧ ਗਿਆ। ਤੁਸੀਂ ਦੇਖਿਆ ਹੋਣਾ ਕਿ 3,000 ਕਿੰਨੇ ਕਿਲੋ ਜਿਹੜੀ ਹੈਗੀ ਆ ਉਹ ਜਿਹੜੀ ਉੱਥੋਂ ਜਿਹੜੀ ਪ੍ਰਾਈਵੇਟ ਜਿਹੜੀ ਹੈਗੀ ਪੋਰਟ ਆ ਉਹਦੇ ਉੱਤੋਂ ਫੜੀ ਗਈ ਆ। ਪੰਜਾਬ ਬਦਨਾਮ ਹੋ ਰਿਹਾ ਕਿਉਂਕਿ ਪੰਜਾਬ ਦੀ ਨਾ ਟੋਪੋਗ੍ਰਾਫੀ ਇੱਦਾਂ ਦੀ ਆ, ਤੁਸੀਂ ਉੱਥੇ ਬਾਰਡਰ 'ਤੇ ਜਾਓ ਉਹ ਕਿਉਂਕਿ ਖੇਤ ਵੰਡੇ ਗਏ ਸੀਗੇ, ਪਿੰਡ ਵੰਡੇ ਗਏ ਸੀ, ਤੁਸੀਂ ਇੱਥੇ ਵਾਹਗੇ ਜਿਹੜਾ ਹੈਗਾ ਵਾ ਵਾਹਗਾ ਪਿੰਡ ਜਿਹੜਾ ਪਾਕਿਸਤਾਨ ਵਾਲੇ ਪਾਸੇ ਆ ਉਸ ਪਾਸੇ ਉਹ ਦੇਖ ਲਓ ਉਰਲੇ ਪਾਸੇ ਰੋੜਾਂ ਵਾਲਾ ਪਿੰਡ ਹੈਗਾ, ਤੋ ਰੋੜਾਂ ਵਾਲਾ ਪਿੰਡ ਇੰਡੀਆ ਦੇ ਵਿੱਚ ਆ, ਵਾਹਗਾ ਪਰਲੇ ਪਾਸੇ ਆ, ਦੋਵਾਂ ਦਾ ਜਿਹੜਾ ਆਪਣਾ ਜਿਹੜਾ ਹੈਗਾ ਡਿਸਟੈਂਸ ਹੈਗਾ ਵਾ ਜਿਹੜਾ ਉੱਪਰਲੇ ਪਾਸੇ ਨੂੰ ਕਹਿੰਦੇ ਨਾ ਡਾਇਗਨਲ ਡਿਸਟੈਂਸ ਜਿਹੜਾ ਹੈਗਾ ਉਹ 700-800 ਮੀਟਰ ਤੋਂ ਜ਼ਿਆਦਾ ਨਹੀਂ ਹੈਗਾ। ਤੋ ਇਹ ਕੋਈ ਸਾਡੀ ਬਾਉਂਡਰੀ ਜਿਹੜੀ ਹੈਗੀ ਆ ਨਾ ਇਹ ਕੋਈ ਨੈਚੁਰਲ ਨਹੀਂ ਹੈਗੀ, ਇਹ ਮੈਨ ਮੇਡ ਬਾਉਂਡਰੀਜ਼ ਹੈਗੀ ਆ। ਤੋ ਨਸ਼ਾ ਸਿਰਫ ਪੰਜਾਬ ਦੇ ਵਿੱਚੋਂ ਹੀ ਸਮਗਲ ਨਹੀਂ ਹੁੰਦਾ, ਹੁਣ ਨਸ਼ਾ ਸਾਰਲੇ ਬਾਹਰਲੀਆਂ ਸਟੇਟਾਂ ਤੋਂ ਆੜ ਕੇ ਇੱਥੇ ਆਉਂਦਾ। ਹਾਂ ਇਹ ਜ਼ਰੂਰ ਹੋ ਸਕਦਾ ਕਿ ਪੰਜਾਬ ਇਸ ਵੇਲੇ ਹੱਬ ਬਣ ਗਈ ਹੈ, ਉਹਦੇ ਵੀ ਬਹੁਤ ਸਾਰੇ ਕਾਰਨ ਸਭ ਨੂੰ ਦੇਖਣ ਦੀ ਲੋੜ ਆ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਖਾਸ ਕਰਕੇ ਜਿਹੜੀਆਂ ਸਾਡੀਆਂ ਸਰਕਾਰਾਂ 1992 ਤੋਂ ਬਾਅਦ ਬਣੀਆਂ ਵਾਂ
ਉਹਨਾਂ ਸਾਰੀਆਂ ਸਰਕਾਰਾਂ ਜ਼ਿੰਮੇਵਾਰ ਆ, ਉਹ 'ਚ ਤਿੰਨ ਸਰਕਾਰਾਂ ਕਾਂਗਰਸ ਦੀਆਂ ਵਾ, ਤਿੰਨ ਉਹ 'ਚ ਅਕਾਲੀਆਂ ਦੀ ਬਣੀ ਆ। ਇਹਨਾਂ ਦੀ ਕ੍ਰਿਮੀਨਲ ਨਿਗਲੈਕਟ ਹੈਗੀ ਆ ਕਿ ਜਿਹੜੇ ਕੋਰ ਮੁੱਦੇ ਸੀਗੇ ਲੋਕਾਂ ਦੇ ਜਾਂ ਇਹ ਜਿਹੜੇ ਮੁੱਦੇ ਸੀਗੇ ਉਹਨਾਂ ਵਾਲੇ ਪਾਸੇ ਕੋਈ ਧਿਆਨ ਨਹੀਂ ਦਿੱਤਾ, ਸਿਰਫ ਰਾਜਨੀਤੀ ਦੀ ਗੱਲ ਕੀਤੀ ਆ। ਹੁਣ ਇਹ ਗੱਲ ਠੀਕ ਆ ਕਿ ਨਸ਼ਾ ਬਹੁਤ ਵੱਡੀ ਹੱਦ ਤੱਕ ਸਮਗਲਿੰਗ ਹੋ ਰਹੀ ਆ, ਨਸ਼ਾ ਜਿਹੜਾ ਹੈਗਾ ਵਾ ਉਹ ਕੰਜ਼ਿਊਮ ਵੀ ਹੋ ਰਿਹਾ ਉਹਦੇ ਵਿੱਚੋਂ ਕਰਕੇ, ਅਤੇ ਇਹਦੇ ਨਾਲ ਨਸ਼ਾ ਨਹੀਂ ਇਕੱਲਾ ਹੁੰਦਾ, ਇਹਦੇ ਨਾਲ ਜਿਹੜਾ ਟੈਰੋਰਿਜ਼ਮ ਵੀ ਆ ਰਿਹਾ ਵਾ, ਇਹਦੇ ਨਾਲ ਅੱਤਵਾਦ ਵੀ ਆ ਰਿਹਾ, ਇਹਦੇ ਨਾਲ ਹਥਿਆਰ ਵੀ ਆ ਰਹੇ ਆ, ਇਹਦੇ ਨਾਲ ਬਹੁਤ ਸਾਰੀਆਂ ਹੋਰ ਘਟਨਾਵਾਂ ਹੋ ਰਹੀਆਂ। ਦੂਸਰੀ ਸਾਡੀ ਅਨਫੋਰਚੁਨੇਟ ਪਾਰਟ ਇਹ ਹੈਗਾ ਕਿ ਇਸ ਵੇਲੇ ਭਾਰਤ ਉਹ ਮੁਲਕ ਵਾ ਜਿਹਦੀ ਕਿਸੇ ਵੀ ਆਪਣੇ ਗੁਆਂਢੀ ਦੇ ਨਾਲ ਚੰਗੇ ਸੰਬੰਧ ਨਹੀਂ ਹੈਗੇ। ਜਿਹੜੇ ਕਿਸ ਸਮੇਂ ਸਾਡੇ ਨੇਪਾਲ ਨਾਲ ਚੰਗੇ ਹੁੰਦੇ ਸੀਗੇ ਜਾਂ ਬੰਗਲਾਦੇਸ਼ ਨਾਲ ਚੰਗੇ ਹੁੰਦੇ ਸੀ ਜਾਂ ਸ਼੍ਰੀਲੰਕਾ ਨਾਲ ਚੰਗੇ ਹੁੰਦੇ ਸੀਗੇ ਜਾਂ ਹੋਰ ਜਿਹੜੇ ਬਰਮਾ ਨਾਲ ਚੰਗੇ ਹੁੰਦੇ ਸੀ, ਉੱਥੇ ਵੀ ਕੋਈ ਚੰਗੇ ਸੰਬੰਧ ਅਸੀਂ ਦੇਖਦੇ ਹਾਂ ਕਿ ਪਿਛਲੇ ਸਮੇਂ ਦੇ ਵਿੱਚ ਅਸੀਂ ਉੱਥੇ ਨਹੀਂ ਦੇਖ ਰਹੇ, ਸਾਰੇ ਪਾਸੇ ਸਾਡੇ ਦੁਸ਼ਮਣ ਬੈਠੇ ਆ। ਦੂਸਰਾ ਗੱਲ ਹੈ ਕਿ ਸਾਡਾ ਚੀਨ ਨਾਲ ਪੰਗਾ ਬਹੁਤ ਵੱਡਾ ਹੈ, ਔਰ ਚੀਨ ਮੈਂ ਕਹਿਣਾ ਚਾਹੁੰਦਾ ਇੱਥੇ ਕਿ ਚੀਨ ਬਹੁਤ ਵੱਡੀ ਤਾਕਤ ਵਾ, ਬਹੁਤ ਪਾਵਰਫੁੱਲ ਹੈ, ਉਹਦੀ ਜ਼ਮੀਨ ਸਾਡੇ ਤੋਂ ਤਿੰਨ ਗੁਣਾ ਜ਼ਿਆਦਾ ਹੈਗੀ ਆ, ਉਹਦੇ ਕੋਲ ਰਿਸੋਰਸ ਸਾਡੇ ਕੋਲ ਜ਼ਿਆਦਾ ਹੈਗੀ ਆ, ਉਹ ਜੋਗ੍ਰਾਫੀਕਲੀ ਸਾਡੇ ਨੂੰ ਬੈਟਰ ਲੋਕੇਟਡ ਹੈਗਾ, ਟੈਕਨੋਲੋਜੀ ਉਹਦੇ ਕੋਲ ਹੈਗੀ ਆ, ਜ਼ਮੀਨ ਚੀਨ ਦੇ ਨਾਲ ਸਾਡਾ ਕੋਈ ਅਨਡਿਸਪਿਊਟਡ ਜਿਹੜਾ ਹੈਗਾ ਏਰੀਆ ਵਾ, ਜਿਹੜਾ ਖਾਸ ਕਰਕੇ ਜਿਹੜੀ ਉਹ ਸੈਚਨ ਜਿਹੜੀ ਹੈ ਆਪਣੀ ਜਿਹੜੀ ਸਪੈਸ਼ਲ ਜਿਹੜੀ ਆ ਲਾਈਨ ਆਫ ਐਕਚੁਅਲ ਕੰਟਰੋਲ ਜਿਹੜਾ ਹੈਗਾ, ਚਾਈਨਾ ਅਜੇ ਵੀ ਸਾਡੇ ਇੱਕ ਪ੍ਰਾਂਤ ਨੂੰ ਜਿਹੜਾ ਰੈਕਗਨਾਈਜ਼ ਨਹੀਂ ਕਰ ਰਿਹਾ, ਉਹ ਲੜਾਈਆਂ ਹੋ ਰਹੀਆਂ, ਅਤੇ ਮੈਨੂੰ ਲੱਗਦਾ ਵੀ ਇਹ ਚੀਨ ਨੇ ਸਾਰੇ ਪਾਸਿਓਂ ਸਾਨੂੰ ਸਿਕੰਜਾ ਕੱਸਣਾ ਸ਼ੁਰੂ ਕਰ ਦਿੱਤਾ। ਅਤੇ ਇਸ ਮਾਮਲੇ ਦੇ ਵਿੱਚ, ਕਿਉਂਕਿ ਜੇ ਤੁਸੀਂ ਇਸ ਸਮੇਂ ਦੇ ਵਿੱਚ ਸਿੱਧੀ ਲੜਾਈ ਨਹੀਂ ਹੋ ਸਕਦੀ, ਸਾਰੀਆਂ ਲੜਾਈਆਂ ਅਸਿੱਧੀਆਂ ਹੋਣਗੀਆਂ ਕਿਉਂਕਿ ਸਾਰੇ ਨਿਊਕਲ ਪਾਵਰ ਸਟੇਟ ਹੈਗੇ ਆ। ਸੋ ਇੱਕ ਤਰੀਕੇ ਹੁੰਦੇ ਵੀ ਕਿਸ ਤਰੀਕੇ ਨਾਲ ਤੁਸੀਂ ਕਿਸੇ ਸਟੇਟ ਦੇ ਵਿੱਚ ਜਿਹੜੀ ਹੈਗੀ ਇੰਸਟੇਬਿਲਿਟੀ ਪੈਦਾ ਕਰਨੀ ਆ, ਅਤੇ ਮੈਨੂੰ ਲੱਗਦਾ ਵੀ ਇੱਕ ਇਹ ਪੈਦਾ ਕਰਨੀ ਆ, ਦੂਸਰਾ ਜਿਹੜੀ ਤੁਸੀਂ ਬਹੁਤ ਇੰਪੋਰਟੈਂਟ ਗੱਲ ਕੀਤੀ ਆ, ਕਿਸਾਨੀ ਸੰਘਰਸ਼ ਵੀ ਇਹਦਾ ਬਹੁਤ ਵੱਡਾ ਰੀਜ਼ਨ ਹੋ ਸਕਦਾ, ਕਿਉਂਕਿ ਇਹਦੇ ਤੌਖਲੇ ਜਿਹੜੇ ਸੀ 2-3-4 ਮਹੀਨੇ ਪਹਿਲਾਂ ਜਿਹੜਾ ਸੀਗਾ ਉਹ ਬਹੁਤ ਲੋਕਾਂ ਨੇ ਉਠਾਏ ਸੀਗੇ ਵੀ ਸੈਂਟਰ ਇੱਥੇ ਸਿੱਧੇ ਤੌਰ 'ਤੇ ਦਖਲ ਕਰੂਗਾ, ਪਰ ਹੋਰ ਉਹਨੂੰ ਕੋਈ ਤਰੀਕਾ ਨਹੀਂ ਲੱਭਾ, ਉਹਨੇ ਆਪਣੀਆਂ ਫੋਰਸਿਸ ਭੇਜ ਕੇ ਜਿਹੜੀਆਂ BSF ਦੀਆਂ ਫੋਰਸਿਸ ਭੇਜੀਆਂ। ਇਹਦਾ ਮਤਲਬ ਇਹ ਹੈਗਾ ਵਾ ਕਿ ਜਿਹੜਾ ਕਿਸਾਨੀ ਅੰਦੋਲਨ ਹੈਗਾ ਪੰਜਾਬ ਦੇ ਵਿੱਚ, ਕਿਸਾਨ ਜ਼ਿਆਦਾ ਦਿੱਲੀ ਦੀ ਸਰਹੱਦ ਦੇ ਉੱਪਰ ਬੈਠੇ ਹਨ, ਇਸ ਕਰਕੇ ਵੀ ਹੋ ਸਕਦਾ ਨਹੀਂ? ਇੱਦਾਂ ਹੈਗਾ ਜੀ, ਕਿਸਾਨ ਤਾਂ ਹੁਣ ਹਰਿਆਣੇ ਦੇ ਬਹੁਤ ਬੈਠੇ ਆ, ਕਿਸਾਨ ਤਾਂ ਵੈਸਟ UP ਦੇ ਬਹੁਤ ਬੈਠੇ ਆ, ਕਿਸਾਨ ਤਾਂ ਲਖੀਮਪੁਰ ਖੇੜੀ ਦੇ ਬਹੁਤ ਬੈਠੇ ਆ, ਕਿਸਾਨ ਤਾਂ ਹੁਣ ਰਾਜਸਥਾਨ ਦੇ ਬਹੁਤ ਬੈਠੇ, ਤੁਸੀਂ ਦੇਖੋ ਵੀ ਉਹ ਗੰਗਾਨਗਰ ਵਾਲਾ ਪਾਸਾ ਉਹਦੇ ਵਿੱਚ ਕਿਸਾਨ ਬੈਠੇ, ਪਰ ਕਿਉਂਕਿ ਪੰਜਾਬ ਨੇ ਲੀਡ ਲਈ ਆ, ਪੰਜਾਬ ਦੀ ਕਿਸਾਨੀ ਜਿਹੜੀ ਹੈਗੀ ਆ ਇਹ ਸੈਂਟਰ ਗੌਰਮੈਂਟ ਦੀਆਂ ਚੁਭਦੀ ਜਿੱਦਾਂ ਨਾ ਅੱਖਾਂ ਦੇ ਵਿੱਚ ਰੜਕ ਪਾਉਂਦੀ ਆ, ਉਹਨਾਂ ਨੂੰ ਇਹ ਦਿਸਦਾ ਵਾ ਕਿ ਇਹ ਜਿਹੜਾ ਸਾਰਾ ਜਿਹੜਾ ਇਸ ਵੇਲੇ ਕਿਸਾਨ ਅੰਦੋਲਨ ਆ ਇਹਦਾ ਜਿਹੜਾ ਧੁਰ ਹੈਗਾ ਵਾ, ਜਿਹੜਾ ਸੈਂਟਰ ਹੈਗਾ, ਉਹ ਪੰਜਾਬ ਦੀ ਕਿਸਾਨੀ ਹੈ। ਤੋ ਇਸ ਕਰਕੇ ਕਾਰਨ ਇਹ ਵੀ ਹੋ ਸਕਦਾ ਕਿ ਲੋਕਾਂ ਦਾ ਜਾਂ ਕਿਸਾਨੀ ਦਾ ਧਿਆਨ ਕਿਸਾਨੀ ਮੁੱਦਿਆਂ ਤੋਂ ਜਾਂ ਜਿਸ ਲੈਵਲ ਦੇ ਉੱਤੇ ਇਸ ਵੇਲੇ ਕਿਸਾਨੀ ਅੰਦੋਲਨ ਪਹੁੰਚ ਚੁੱਕਿਆ, ਅਸੀਂ ਬਹੁਤ ਕਲੀਅਰ ਹੋਣਾ ਚਾਹੀਦਾ ਵਾ ਕਿ ਇਹ ਕਿਸਾਨੀ ਅੰਦੋਲਨ ਅਲਟੀਮੇਟਲੀ ਆਪਣੀ ਜਿਹੜੀ ਮੰਜ਼ਿਲ ਤੱਕ ਪਹੁੰਚਿਆ ਖੜਾ ਵਾ, ਮਤਲਬ ਇਹ ਪਹੁੰਚਿਆ ਵਾ, ਹੁਣ ਸਰਕਾਰ ਦੇ ਨੱਕ ਦਾ ਸਵਾਲ ਬਣਿਆ ਪਿਆ ਵਾ। ਤੋ ਇੱਕ ਕਾਰਨ ਇਹ ਵੀ ਹੋ ਸਕਦਾ ਕਿ ਇਹ ਲੋਕਾਂ ਦਾ ਧਿਆਨ ਹਟਾਉਣ ਵਾਸਤੇ, ਲੋਕਾਂ ਨੂੰ ਹੋਰ ਕਿਸਮ ਦੇ ਜਿਹੜੀਆਂ ਹੈਗੀਆਂ ਜਿਹੜੇ ਹੈਗੇ ਭੰਬਲ ਭੂਸੇ 'ਚ ਪਾਉਣ ਵਾਸਤੇ ਕਿ ਜਿਹੜਾ ਨਵਾਂ ਪੈਂਤੜਾ ਇਹਨਾਂ ਨੇ ਖੇਡਿਆ। ਪਰ ਇਹ ਗੱਲ ਜ਼ਰੂਰ ਹੈਗੀ ਆ ਕਿ ਪਿਛਲੇ ਸਮੇਂ ਦੇ ਵਿੱਚ ਨਸ਼ਿਆਂ ਦੀਆਂ ਖੇਪਾਂ ਬਹੁਤ ਵਧੀਆ ਹਨ, ਪਰ ਇਹ ਮੈਂ ਦੇਖਿਆ ਕਿ ਨਸ਼ੇ, ਇਹ ਨਹੀਂ ਹੁੰਦਾ ਕਿ ਨਸ਼ੇ ਜਿਹੜੇ ਬਾਰਡਰ 'ਤੇ ਲੋਕ ਬੈਠੇ ਉਹ ਕਰਦੇ ਆ, ਜਾਂ ਜਿਹੜੇ ਇੱਥੇ ਬੈਠੇ ਆ ਨਸ਼ੇ ਜਿਹੜੇ ਵੱਡੇ ਵੱਡੇ ਵਪਾਰੀ ਆ ਉਹ ਦਿੱਲੀ 'ਚ ਆ, ਬੰਬੇ 'ਚ ਵਾ, ਡੁਬਈ 'ਚ ਵਾ, ਉਹ ਕਰਾਚੀ 'ਚ ਆ, ਉਹ ਲੰਡਨ ਦੇ ਵਿੱਚ ਹੋ ਸਕਦਾ, ਨਿਊਯਾਰਕ ਦੇ ਵਿੱਚ ਹੈਗਾ, ਉੱਥੇ ਬੈਠੇ ਹੈਗੇ ਆ, ਪਰ ਇਹਦਾ ਸਾਰੇ ਦਾ ਸੰਤਾਪ ਜਿਹੜਾ ਵਾ ਉਹ ਪੰਜਾਬ ਦੇ ਲੋਕਾਂ ਨੂੰ ਭੁਗਤਣਾ ਪੈ ਰਿਹਾ। ਦੂਸਰਾ ਇਹਦਾ ਵੱਡਾ ਕਾਰਨ ਇਹ ਹੋਊਗਾ ਕਿ ਮੈਨੂੰ ਲੱਗਦਾ ਵੀ ਜਦੋਂ ਤੁਸੀਂ ਕੋਈ ਸਰਕਾਰ ਇੱਦਾਂ ਦੀਆਂ ਜਿਹੜੀਆਂ ਕਦਮ ਲੈਂਦੀ ਆ, ਅਸੀਂ ਵੇਖਿਆ ਇੰਦਰਾ ਗਾਂਧੀ ਦੇ ਸਮੇਂ ਦੇ ਵਿੱਚ ਜਦੋਂ ਐਮਰਜੈਂਸੀ ਲਾਈ ਸੀਗੀਆਂ, ਸਾਰੀਆਂ ਪਾਵਰ ਉਹਨੇ ਆਪਣੇ ਹੱਥਾਂ 'ਚ ਲਈਆਂ ਸੀਗੀਆਂ, ਤਾਂ ਕੀ ਕੰਸੀਕੁਐਂਸਿਸ ਹੋਏ ਸੀਗੇ, ਕੀ ਰਿਜ਼ਲਟ ਨਿਕਲੇ ਸੀ, ਲੋਕਾਂ ਦੀ ਜਿਹੜੀ ਬਿਟਨੈਸ ਸਰਕਾਰਾਂ ਵੱਲ ਵੱਧਦੀ ਆ। ਪੰਜਾਬ ਇੱਕ ਸਰਹੱਦੀ ਸੂਬਾ ਹੈ, ਪੰਜਾਬ ਦੇ ਜਿਹੜੇ ਲੋਕ ਹੈਗੇ ਆ ਉਹ ਬਾਰਡਰਾਂ 'ਤੇ ਵੀ ਬੈਠੇ, ਆਪਾਂ ਦੇਖਿਆ ਪਿੱਛੇ ਇੱਕ ਵੱਡਾ ਜਿਹੜਾ ਦਿੱਲੀ ਦੇ ਆਪਣੇ ਜੰਮੂ ਕਸ਼ਮੀਰ ਦੇ ਵਿੱਚ ਇੱਕ ਹਾਦਸਾ ਹੋਇਆ, ਉਹ 'ਚ 4 ਜਿਹੜੇ ਸੀ ਜਵਾਨ ਜਿਹੜੇ ਸੀ, 3 ਪੰਜਾਬ ਦੇ ਸੀ, ਚੌਥਾ ਚਲੋ ਸ਼ਾਹਜਹਾਨਪੁਰ ਦਾ ਸੀਗਾ, ਉਹ ਜਿਹੜਾ ਇਹਦੇ ਵਿੱਚੋਂ ਇਹਦੇ ਵਿੱਚੋਂ ਕਿਸਾਨੀ ਵਾਲਾ ਪਾਸਾ ਉਹਦੇ ਵਿੱਚੋਂ ਹੈਗਾ ਸੀਗਾ। ਤਾਂ ਪੰਜਾਬ ਨਾਲ ਮੈਨੂੰ ਲੱਗਦਾ ਵੀ ਇੱਦਾਂ ਦਾ ਐਕਸਪੈਰੀਮੈਂਟ ਜਿਸ ਵੀ ਸਰਕਾਰ ਨੇ ਕੀਤਾ, ਜੇ ਤਾਂ ਐਕਸਪੈਰੀਮੈਂਟ ਹੈਗਾ ਤਾਂ ਫਿਰ ਤਾਂ ਇਹਦੇ ਕੰਸੀਕੁਐਂਸਿਸ ਬਹੁਤ ਬੁਰੇ ਹੋਣਗੇ। ਪਰ ਮੈਨੂੰ ਲੱਗਦਾ ਹੈ ਕਿ ਇਸ ਸਰਕਾਰ ਦੀਆਂ ਜਿਹੜੀਆਂ ਵੀ ਨੀਤੀਆਂ ਹੈ, ਖਾਸ ਕਰਕੇ ਕੇਂਦਰ ਸਰਕਾਰ ਦੀਆਂ ਨੀਤੀਆਂ ਦੇ ਵਿੱਚੋਂ, ਉਹਦੇ ਵਿੱਚੋਂ ਸਵਾਏ ਤਾਕਤਾਂ ਨੂੰ ਆਪਣੇ ਹੱਥ ਵਿੱਚ ਲੈਣ ਦੇ ਅਤੇ ਲੋਕਾਂ ਦੇ ਵਿੱਚ ਦਹਿਸ਼ਤ ਪਲਾਉਣ ਤੋਂ ਬਿਨਾਂ ਹੋਰ ਕੋਈ ਚੀਜ਼ ਮੈਨੂੰ ਦਿਖਾਈ ਨਹੀਂ ਦਿੰਦੀ। ਅਤੇ ਹੋਰ ਇਹ ਜਿਹੜਾ ਵੀ ਉਹਨਾਂ ਦੀ ਹੋ ਸਕਦਾ ਏਜੰਡਾ ਜਿਹੜਾ ਹੈਗਾ, ਪਰ ਇਹ ਏਜੰਡੇ ਨੂੰ ਜਿਸ ਤਰੀਕੇ ਨਾਲ, ਮੈਨੂੰ ਸਭ ਤੋਂ ਵੱਧ ਹੈਰਾਨੀ ਹੋਈ ਆ ਕਿ ਜਿਸ ਤਰੀਕੇ ਨਾਲ ਅਮਰਿੰਦਰ ਸਿੰਘ ਵਰਗੇ ਲੋਕ, ਰਿਸਪੋਂਸੀਬਲ ਲੋਕ, ਜਿਹੜੇ 2 ਵਾਰੀ ਪੰਜਾਬ ਦੇ ਚੀਫ ਮਿਨਿਸਟਰ ਰਹੇ ਹੋਣ, ਔਰ ਉਸ ਪੰਜਾਬ ਦੇ ਵਿੱਚੋਂ ਜਿਨ੍ਹਾਂ ਨੇ ਹਮੇਸ਼ਾ ਹੀ ਸੂਬਿਆਂ ਨੂੰ ਵੱਧ ਅਧਿਕਾਰਾਂ ਦੀ ਗੱਲ ਕੀਤੀ ਹੋਊਗੀ, ਆਟੋਨਮੀ ਦੀ ਗੱਲ ਕੀਤੀ ਹੋਊਗੀ, ਉੱਥੇ ਜਿਹੜਾ ਕੇਂਦਰੀ ਜਿਹੜਾ ਖਾਸ
इन्हां दी जिहड़ी लिबर्टी हुंदी आ खास करके वह पुलिस के नालों बहुत ज़्यादा हुंदी आ क्योंकि वह सीधे तौर पर स्टेट गवर्नमेंट के थले नहीं आउंदियां। इन्हां दी तुसीं जिम्मेवारी फिक्स नहीं कर सकते, पर जिस तरीके ने अखबारों के आया कि वो जिते मर्जी सर्च कर सकते हैं। मेरा कहन तो भाव है कि जे BSF बॉर्डर से समगलिंग नहीं रोक सकी, 9 किलोमीटर तक नहीं रोक सकी, 16 किलोमीटर तक नहीं रोक सकी, तो 50 किलोमीटर के उन्होंने रोकने की जो कोई की कारण हो सकता कि वह 50 किलोमीटर से जाके जो रोकणगे वो लगता कि कितना कितने सरकार की कुछ होर ही मंशा लग रही है क्योंकि लोगों के घबराहट रहा कि 50 किलोमीटर जो कह सकते तो ब्यास तक पैंता पे 50 किलोमीटर कि कितने भी एक किसान चुक सकते हैं BSF कोई भी इन्हें तो इल्जाम लगा के। मैं यही लगता क्योंकि देखो मोर दैन 50% एरिया साढ़ा 52,000 किलोमीटर एरिया वा, ये 27,000-28,000 किलोमीटर एरिया जोड़ा है वा वो तो आ जाता जी बॉर्डर बैल्ट जिन्हों बना दिता। जे तो यह मनसा यह होंगे कि बॉर्डर बैल्ट में असं इस करके बना लगे कि असी डिवेलपमेंट करनी है, असी ये इंडस्ट्री लानी है, असी इन फैसिलिटीज देनी वा जां कोई होर कारखाने लाने, फिर तो मैं कहता भी यह बहुत पॉजिटिव हैगा वा। जे ये हैगा कि इतने BSF वाले रूल करे जां वो रेड करे जां वो जिहड़े मर्जी घर जा वड़नगे, फिर इहदे नाल कई तौखले पैदा हुंदे आ क्योंकि साढ़े को अपना एक तंत्र हैगा। ये ठीक है कि साढ़े तंत्र सरकारां ने फेल किए आ, साडा पुलिस सिस्टम फेल होया, नशा समगलिंग सब कुछ बिना सरकारी तंत्र तो बिना पोलीटिकल जिहड़े हैगे लीडरस हैगे आ, बिना पिछले समय तो MLA के भी जिहड़े दोष लगते रहे, MLA के घरां दे विच्चों गड्डियां फड़ियां जांदियां रहियां, इह तुसीं जाओ ये तो बिना नहीं हो सकता। तुसी पिंड दे किसी पिंड जाके वेख लो बॉर्डर दे विच तुहानू दस देणगे आ बंदा समगलिंग करता वा, इहनू आ पुलिस वाला दिंदा वा, आ इहदा फलाना बंदा हैगा जिहड़ा इहनू पैट्रोनेज करदा। ये सरकार उहनू कंट्रोल नहीं कर सकदी ते मैनू नहीं लगता भी 50 किलोमीटर ते तक जिहड़ा सेंटर गौरमेंट नू जिहड़ा इह ताकत देण दे नाल नशे नू काबू करना वा या समगलिंग नू काबू करना, इहदा मतलब इह हैगा कि अद्धे पंजाब दा जिहड़ी एडमिनिस्ट्रेशन हैगी आ चाहे पुलिस फोर्स हैगी आ चाहे सिविल एडमिनिस्ट्रेशन हैगी आ जां ईवन केस ऑफ जिहड़ी साडी सिविल सोसाइटी आ, तुसी असी लोग हैगे आ, उन्होंने ये सोच लिया भी ये लोग जिहड़े फेल हो गए आ ते इह तां पंजाब नू तमगा देण दा कि पंजाब एक फेल्ड स्टेट वा कि जिहदे विच इक छोटी स्टेट हैगी आ कि जिहड़े इत्थों दे जिहड़े लोग राज करन वाले आ वह इनू संभाल नहीं सकते जां लॉ एंड ऑर्डर नहीं मेनटेन कर सकते, क्योंकि जिहड़ा समगलिंग हैगी आ इह समाजिक मसला भी हैगा, लॉ एंड ऑर्डर का मसला भी हैगा। तो इहदा मतलब हैगा भी साडियां संस्थावां दे उत्ते जां काम करन दीआं जिहड़ियां संस्थावां हैगियां उहनां ते बहुत वड्डा सवाल भी हैगा, साडी क्रेडिबिलिटी का सवाल हैगा उहदे उत्ते, ते आउण वाले समें दे विच होर वड्डे मसले सवाल जिहड़े आ उह खड़े करन दी जिहड़ी हैगी आ इक नवीं क्वायर शुरू होई आ। बिल्कुल जी, जिहड़ा केंद्र दे वल्लों कहा गया कि BSF 50 किलोमीटर उत्ते सर्च जदों मर्जी कर सकदी है, पंजाब पुलिस दा इहदे विच कोई भी रोल नहीं होया, इहदे उत्ते असीं चर्चा कीती आ, पर लोग की सोच क्योंकि लगदा कि कितें ना कितें किसानी अंदोलन नूं ठेस पहुँचाउण दी भी कोशिश की गई क्योंकि किसान जिहड़े आ कि पहला मुद्दा किसानां ने पंजाब दे विचों चुकिया सी, इस करके जिहड़े किसान ने उह ज़्यादा बार्डर बैल्ट दे हैगे ने, कई सवाल चुके जा रहे, किसान भी चिंता दे विच हैगे ने कितें ना कितें साडा अंदोलन कितें खत्म करन दी कोशिश की जा रही केंद्र सरकार दे वल्लों, इहदे उपर असीं चर्चा कीती है कि लोग की सोचे, प्रोफेसर साहब दे नाल भी खास गलबात की असी तो उन्होंने दोनों यही कि सियासत ज्यादा हो रही है। कैमरामैन जयराम के नाल मजिंदर सिंह की रिपोर्ट अमृतसर।